हाँ जी सत श्री अकाल दोस्तों, मैं तुहाडा अपना सुख बाठ है ते मेरे नाल गुरसंगीत बराड़। दोस्तों अज असीं पहुंचे हाँ पिंड दुलचीके जिला फिरोजपुर। इस पिंड दे विच सानू दस पई सी वी एक गुरद्वारा साहिब बनिया होया जिथे कि सिखां दे गुरु श्री गुरु अमरदास जी साहिब दा जोड़ा साहिब स्थापित है, जिहड़े कि उह पैरां 'च पहनिया करदे सी। उह जिहड़ा गुरु अमरदास जी दा जोड़ा साहिब है, उस नूं इह वरदान मिलिया होया कि जिहड़ा वी उहदे दर्शन करेगा उसदे कैंसर अते हलका वर्गे भयानक वड्डे वड्डे रोग पत्थरी वर्गे भी दूर हो जांदे ने। अते दोस्तों साढ़े सुन दे विच तां इदां ही है, बाकी आपां चलदे हां गुरद्वारा साहिब जाके उत्थे मिलदे हां जेकर कोई होया तां, अते उहनां नाल आपां सारी गल्लबात करदे हां अते जानदे हां कि गुरद्वारा साहिब दा की पछोकड़ है अते उस जिहड़ा जोड़ा साहिब गुरु साहिब दा उसदा की पछोकड़ है। तां दोस्तों आओ चलदे हां पिंड दुलचीके दे उस गुरद्वारा साहिब दे विच। दोस्तों इस वक्त साढ़े नाल मौजूद ने इत्थों दे गुरद्वारा साहिब दे जिहड़े इत्थों सेवा संभाल रहे ने बाबा जी, तां आपां उहनां नाल गल्लबात करदे हां ते सारा इह जिहड़ा गुरु अमरदास साहिब जी दा जोड़ा साहिब आ तां उहदे इतिहास बारे, उहदा पछोकड़ की है जां फिर कित्थों आया किवें आ, सारी गल्लबात आपणे नाल करदे हां। सति श्री अकाल बाबा जी। सति श्री अकाल जी। वाहिगुरू जी का खालसा, वाहिगुरू जी की फतेह। सब तों पहलां तां तुहाडा नाम दस दिओ दर्शकां नूं, तुहाडा नाम की है? मेरा नाम शमशेर सिंह माले जी। एक गल दसो तुसीं वी इह जिहड़ा गुरु अमरदास साहिब जी दा जोड़ा साहिब है इस दा इतिहास की है, इस दा पछोकड़ की है? ये वाहगुरु जी सानू साडे बजुर्ग हुंदे सी सेवा करदे सी, बाबा सचन सिंह जी उन्हां दा नाम वैसे पैरोमल सी, उह कहिंदे सी वी तेरा नाम सच्चा है। उन्हां नूं इह गुरु अमरदास जी ने बख्शिश कीती सी जी, नाल इहनूं वर बख्शे सी वी कोई भी रोगी होवे, कोई भी किसी तरह दा भी रोग होवे इहदे दर्शन करे ते इस ते सारे रोग दूर होणगे। अमरदास जी ने जदों गोइंदवाल नगर वसाया जी उदों फिर संगतां दी भारी आमद हुंदी सी गुरु दे दर्शनां वास्ते, फिर लंगर वास्ते भी लकड़ां दी लोड़ सी, रहण वास्ते प्रबंध भी करना पैंदा सी। गुरु जी ने अपने मोढ़ी सिखां नूं हुक्म कीता सी वी तुसीं जाओ ते लकड़ां लै के आओ। वो मोढ़ी सिख फिर हिमाचल प्रदेश विच सकेत मंडी, जिसका अजकल नाम सुंदर नगर है, उत्थे गए। उन्हां दे विच गुरु अमरदास जी का भतीजा भाई सावन माल जी ते होर चार सिख सन, पांच सिख गए उत्थे लकड़ां लैण वास्ते। कुदरत दा भाणा सी वी उत्थे उस दिन उत्थों दा हिंदू मत दा राजा सी हरी सैन, उस दिन उत्थे एकादशी का वर्त सी, क्योंकि उस एकादशी के वर्त कोई भी अग नहीं बालता तो सिखा यह हुक्म से उन्होंने लंगर पकाने वास्ते अग बाल दिती। अग बालने तो बाद जो राजे नूं पता लगा तो उन्होंने सिखा फड़ के उस जेल में डक दिता। तो उस राजे दे विच सत राणियां सन, उन्दे विचों इक्को ही उहदा पुत्तर सी रुद्र सैन, उहदी मौत हो गई। तो बहुत विरलाप होया क्योंकि इक्को ही पुत्तर सी उन्हां दा। फिर उन्होंने किसी ने सियाने बंदे ने कहा भी जिहड़े इत्थे सिख आए ने तुसीं उन्हां नाल गलत कीता, उन्हां तों माफ़ी मंगो ते उन्हां दी उन्हां अगे अर्ज करो। उन्होंने जदों अर्ज कीती ते गुरु अमरदास दे भतीजे भाई सावन माल ने जिहड़ा गुरु अमरदास जी ने रुमाल दिता सी उसकी कन्नी भिओं के पानी दी उस बच्चे दे मूँह विच पाई ते उह जिउंदा हो गया। फिर गुरु अमरदास जी दे दरबार दे विच उह राजा जदों अपने परिवार समेत दर्शन करन आया ते उत्थे हुक्म सी वी बीबियां ने घुंड कढ़ के नहीं आउणा। उस राजे की एक नवी ब्याही राणी सी, उसने घुंड कढ़ लिया तो गुरु अमरदास जी ने कहता इस कमली नूं क्यों लिया हो। वह फिर गुरु अमरदास जी के वजन नाल कमली हो गई, झल्ली हो गई, तन दे कपड़े पाड़ के वह जंगलों भज गई। उत्थे साडे बजुर्ग भाई पैरोमल जी जिन्हों का नाम सचन सा सी सेवा करते होंगे सन, वो जदों गुरु बाबा सचन साह जी ने जाना उत्थे लकड़ां खिलार देनियां, उन्होंने नौंदरां मार देनियां, शरीर छलनी कर देना, खून वगन लग पैना, उन्होंने अपने भी तन नंगा सी क्योंकि वह झली हुई सी गुरु के भजना करके। वो हौली हौली गल गुरु अमरदास जी तक पहुँची तो उन्होंने बाबा सचन साह जी ने अपने पैर का जोड़ा बख्शिया, पैर की जोड़ा बख्शिया भी तुसी उन्होंने मत्थे ना छुआ देना वो ठीक हो जाएगी। वो जोड़ा लैके भाई सचन साह जी जो जंगलों गए तो उन्होंने वो कमली फिर आई, उन्होंने मत्थे ना छुआ दिता तो वो ठीक हो गई। भाई सज्जन साहिब दे कोल जिहड़ी चादर दे विच कपड़े लकड़ां बन के लियाउंदे सन उस चादर नाल उन्हां दा तन ढक्किया ते दरबार विच हाजिर हो गए। उन्हां नूं दरबार विच आउंदिआं नूं वेख के गुरु अमरदास जी ने भजन कीता भी क्या जोड़ी फबदी है ते उन्हां दा आनंद कारज कर दिता ते उह जोड़ा बख्शिआ ते उस दी जिहड़ी अंश बंस है उह अज इत्थे साडे कोल जोड़ा है जिहदे नाल सारे रोग दूर हुंदे ने। भाई सज्जन साहिब दी अंश बल परिवार बैठा होइआ दुलचीके, उह सेवा कर रहे ने, संगतां दूरों दूरों आ रही ने
ਤੇ ਸਭ ਦੇ ਰੋਗ ਦੂਰ ਹੋ ਰਹੇ ਨੇ। ਤੇ ਜਿੱਦਾਂ ਕਿ ਅਸੀਂ ਦੇਖਿਆ ਬਾਬਾ ਜੀ ਕਿ ਇੱਥੇ ਗੁਰੂ ਸਾਹਿਬ ਦਾ ਇੱਕ ਹੀ ਜੋੜਾ ਸਥਾਪਿਤ ਹੈ, ਤਾਂ ਦੂਜਾ ਜੋੜਾ ਸਾਹਿਬ ਕਿੱਥੇ? ਦੂਸਰਾ ਜੋੜਾ ਜੀ ਸਾਡੇ ਦੂਸਰੇ ਪਰਿਵਾਰ ਕੋਲ ਟੁਹਾਣੇ ਪਿੰਡ ਪਿੱਪਲ ਥੇ, ਉਹਨਾਂ ਕੋਲ ਉਹ ਪਰਿਵਾਰ ਸੇਵਾ ਕਰਦਾ ਹੈ। ਉਹ ਵੀ ਸਾਡਾ ਪਰਿਵਾਰ ਹੈ, ਅਸੀਂ ਇਕੱਠੇ ਸੇਵਾ ਕਰ ਰਹੇ ਹਾਂ। ਉਹ ਉੱਥੇ ਸੇਵਾ ਕਰ ਰਹੇ ਨੇ, ਅਸੀਂ ਇੱਥੇ ਸੇਵਾ ਕਰ ਰਹੇ ਹਾਂ। ਦੋਵਾਂ ਥਾਵਾਂ 'ਤੇ ਹੀ ਜੋੜਾ ਜਿਹੜਾ ਹੈ ਉਹ ਸੁਹਾਇਆ ਜਾਂਦਾ ਮੱਥੇ ਨੂੰ, ਅਤੇ ਸੰਗਤਾਂ ਦੇ ਰੋਗ ਦੂਰ ਕੀਤੇ ਜਾਂਦੇ ਹਨ। ਤਾਂ ਬਾਬਾ ਜੀ ਕਿਹੜੇ ਕਿਹੜੇ ਰੋਗ ਹੈ ਇੱਥੇ ਜਿਹੜੇ ਸੰਗਤਾਂ ਦੇ ਦੂਰ ਹੋ ਜਾਂਦੇ? ਵੈਸੇ ਤਾਂ ਹਰ ਰੋਗ, ਹਰ ਤਰ੍ਹਾਂ ਦਾ ਰੋਗ ਹੀ ਦੂਰ ਹੋ ਜਾਂਦਾ ਜੀ, ਪਰ ਜੋ ਗੁਰੂ ਅਮਰਦਾਸ ਜੀ ਨੇ ਜੋੜਾ ਬਖਸ਼ਿਆ ਸੀ, ਜਿਹੜੇ ਲਾ ਇਲਾਜ ਰੋਗ ਸੀ, ਹਜੀਰਾਂ ਦਾ ਹੋ ਗਿਆ, ਪਾਗਲਪਣ ਹੋ ਗਿਆ, ਦਿਮਾਗੀ ਪਰੇਸ਼ਾਨੀ ਹੋ ਗਈ, ਹਲਕਾ ਕੁੱਤਾ ਕੱਟ ਜਾਣਾ, ਉਹਨਾਂ ਦਾ ਖਾਸ ਵਾਰ ਦਿੱਤੇ ਹੋਏ ਸਨ। ਪਰ ਹਰ ਤਰ੍ਹਾਂ ਦੇ ਰੋਗ ਹੀ, ਜਿਵੇਂ ਕੈਂਸਰ ਵਗੈਰਾ ਜਾਂ ਹੋਰ ਵੀ ਸਰੀਰ ਦੇ ਜਿੰਨੇ ਵੀ ਗੰਭੀਰ ਰੋਗ ਨੇ, ਗੁਰੂ ਦੀ ਮਿਹਰ ਸਦਕਾ ਠੀਕ ਹੋ ਜਾਂਦੇ ਹਨ। ਧਾਰਮਿਕ ਸਥਾਨਾਂ 'ਤੇ ਦੇਖਦੇ ਹਾਂ ਕਿ ਜਦੋਂ ਕਿਸੇ ਦਾ ਕੋਈ ਰੋਗ ਕੱਟਿਆ ਜਾਂਦਾ ਹੈ ਤਾਂ ਉੱਥੇ ਇੱਕ ਤਰ੍ਹਾਂ ਦਾ ਕੋਈ ਚੀਜ਼ ਚੜਾਉਣੀ ਹੁੰਦੀ, ਇੱਥੇ ਵੀ ਕੋਈ ਇੱਕ ਤਰ੍ਹਾਂ ਦੀ ਸਪੈਸ਼ਲ ਚੀਜ਼ ਇੱਥੇ ਨਿਰਧਾਰਿਤ ਕੀਤੀ ਗਈ, ਜਾਂ ਫਿਰ ਸੰਗਤ ਆਪਦੀ ਮਰਜ਼ੀ ਦੇ ਨਾਲ ਆਪਦੀ ਸ਼ਰਧਾ ਦੇ ਨਾਲ ਕੋਈ ਵੀ ਚੀਜ਼ ਚੜਾ ਸਕਦੀ ਹੈ ਆਪਦੇ ਰੋਗ ਠੀਕ ਹੋਣ ਤੋਂ ਬਾਅਦ? ਨਹੀਂ ਜੀ, ਵੈਸੇ ਤਾਂ ਇੱਥੇ ਮਰਿਆਦਾ ਇਹੀ ਹੈ ਜੀ, ਥੋੜ੍ਹਾ ਜਿਹਾ ਪ੍ਰਸ਼ਾਦ ਜਿਹੜਾ ਉਹ ਚੜਾਉਣਾ ਪੈਂਦਾ, ਜਾਂ ਜੋੜਾ ਸਾਹਿਬ ਵਾਸਤੇ ਸਰੋਪਾ ਇੱਕ ਦੇਣਾ ਪੈਂਦਾ ਜੀ, ਬਾਕੀ ਸੰਗਤਾਂ ਨੂੰ ਹੋਰ ਜੋ ਉਹ ਖੁਸ਼ੀ ਆ ਜੋ ਮਰਜ਼ੀ ਦੇ ਸਕਦੇ ਨੇ। ਜਿਵੇਂ ਕਿ ਤੁਸੀਂ ਦੱਸਿਆ ਬਾਬਾ ਸੱਚਨ ਸੱਚ ਜੀ ਬਾਰੇ, ਤਾਂ ਇਹ ਕਿੰਨਵੀਂ ਪੀੜ੍ਹੀ ਉਹਨਾਂ ਦੀ ਚੱਲ ਰਹੀ ਹੈ? ਇਸ ਵਕਤ ਉਹਨਾਂ ਦੀ 16ਵੀਂ ਪੀੜ੍ਹੀ ਚੱਲ ਰਹੀ ਜੀ ਇੱਥੇ। ਉਹਦੇ ਬਾਬਾ ਸੱਜਣ ਸਾਹਿਬ ਨੂੰ 9ਵੀਂ ਮੰਜੀ ਵੀ ਬਖਸ਼ੀ ਸੀ, ਗੁਰੂ ਅਮਰਦਾਸ ਜੀ ਨੇ ਪ੍ਰਚਾਰਕ ਥਾਪਿਆ ਸੀ, ਅਤੇ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ 9ਵੀਂ ਮੰਜੀ ਵੀ ਸਾਡੇ ਪਰਿਵਾਰ ਦੇ ਕੋਲ ਹੀ ਆ ਜੀ। ਜੇਕਰ ਸੰਗਤ ਨੇ ਕਿਸੇ ਨੇ ਆਉਣਾ ਹੋਵੇ ਤਾਂ ਕੋਈ ਇੱਕ ਦਿਨ ਪੱਕਾ ਨਿਸ਼ਚਿਤ ਕੀਤਾ ਹੈ ਵੀ ਕਿਸੇ ਵੀ ਦਿਨ ਸੰਗਤ ਆ ਸਕਦੀ? ਨਹੀਂ ਜੀ, ਸਾਡੇ ਕੋਲ ਅਸੀਂ ਖੁੱਲ੍ਹਾ ਟਾਈਮ ਰੱਖਿਆ ਹੈ, ਸਵੇਰ ਤੋਂ ਲੈ ਸ਼ਾਮ ਤੱਕ ਮਾਲ ਪਰਿਵਾਰ ਦਾ ਕੋਈ ਨਾ ਕੋਈ ਸੇਵਾਦਾਰ ਇੱਥੇ ਹਾਜ਼ਰ ਹੁੰਦਾ ਹੈ, ਸਾਰਾ ਦਿਨ ਦਰਸ਼ਨ ਕਰਾਏ ਜਾਂਦੇ ਹਨ, ਸਾਰਾ ਦਿਨ ਹੀ ਸੰਗਤਾਂ ਦੀ ਸੇਵਾ ਕੀਤੀ ਜਾਂਦੀ ਹੈ। ਜਿੱਦਾਂ ਕਿ ਬਾਬਾ ਜੀ ਤੁਸੀਂ ਗੱਲ ਕੀਤੀ ਕਿ ਇੱਕ ਜੋੜਾ ਸਾਹਿਬ ਇੱਥੇ ਹੈ ਅਤੇ ਇੱਕ ਕਿਸੇ ਹੋਰ ਜਗ੍ਹਾ ਦਾ ਹੈ, ਤਾਂ ਇਹ ਫਿਰ ਇਹਦਾ ਕਾਰਨ ਕੀ ਅਸੀਂ ਸਮਝ ਸਕਦੇ ਵੀ ਕਿਉਂ ਦੋਨਾਂ ਜੋੜਾ ਸਾਹਿਬ ਨੂੰ ਅਲੱਗ ਅਲੱਗ ਰੱਖਿਆ ਗਿਆ? ਉਹ ਇਸ ਤਰ੍ਹਾਂ ਜੀ, ਮਤਲਬ ਸਾਡੇ ਦੋ ਪਰਿਵਾਰ ਸੀ, ਜਦੋਂ ਬਾਬਾ ਸੱਜਣ ਸੱਜ ਜੀ ਨੂੰ ਗੁਰੂ ਜੀ ਨੇ ਆਨੰਦ ਕਾਰਜ ਬਖਸ਼ਿਆ ਨਾ ਉਸ ਰਾਣੀ ਨਾਲ, ਅਤੇ ਉਹਨਾਂ ਦੀ ਪਹਿਲਾਂ ਵੀ ਸ਼ਾਦੀ ਹੋਈ ਸੀ। ਉਹ ਮੱਧਰ ਪਿੰਡ ਦੇ ਸੀ, ਉਹ ਇੱਕ ਜੋੜਾ ਉਸ ਪਰਿਵਾਰ ਕੋਲ, ਪਰਿਵਾਰ ਸਾਡਾ ਹੀ, ਉਹ ਪਿੱਪਲ 'ਤੇ ਬੈਠੇ ਹੋਏ ਨੇ ਟੁਹਾਣੇ ਕੋਲ, ਅਤੇ ਉਹ ਉੱਥੇ ਦਰਸ਼ਨ ਕਰਾਏ ਜਾਂਦੇ ਨੇ। ਇਹ ਜੋੜਾ ਸਾਹਿਬ ਉਸ ਪਰਿਵਾਰ ਕੋਲ ਅਤੇ ਇਸ ਪਰਿਵਾਰ ਕੋਲ ਇਕੱਠਾ ਹੀ ਹੈ, ਪਰ ਉਹ ਉੱਥੇ ਦਰਸ਼ਨ ਕਰਾਉਂਦੇ ਨੇ, ਇਹ ਅਸੀਂ ਇੱਥੇ ਦਰਸ਼ਨ ਕਰਾਉਂਦੇ ਹਾਂ ਜੀ। ਕਿਸੇ ਸੰਗਤ ਨੇ ਆਉਣਾ ਹੋਵੇ, ਗੁਰਦੁਆਰਾ ਸਾਹਿਬ ਦਾ ਨਾਮ ਕੀ ਹੈ ਅਤੇ ਇਹਦਾ ਪੂਰਾ ਪਤਾ ਕੀ ਹੈ? ਇਹ ਗੁਰਦੁਆਰਾ ਜੀ ਪਿੰਡ ਦੁਲਚੀਗੇ, ਜ਼ਿਲ੍ਹਾ ਫਿਰੋਜ਼ਪੁਰ ਦੇ, ਦੁਲਚੀਗੇ ਜਿਹੜਾ ਉਹ ਫਿਰੋਜ਼ਪੁਰ ਦੇ ਨਾਲ ਹੀ 2 ਕਿਲੋਮੀਟਰ ਦੇ ਪਿੰਡ ਹੈ। 22 ਮੰਜੀਆਂ ਦੇ ਵਿੱਚੋਂ 9ਵੀਂ ਮੰਜੀ ਸਾਡੇ ਬਜ਼ੁਰਗਾਂ ਨੂੰ ਬਖਸ਼ੀ ਸੀ, ਨਾਲੇ ਮੰਜੀਦਾਰ ਥਾਪਿਆ ਸੀ, ਅਤੇ ਅਸੀਂ ਤਾਂ ਪ੍ਰਚਾਰ ਕਰਨਾ ਗੁਰੂ ਗ੍ਰੰਥ ਸਾਹਿਬ ਨਾਲ ਜੋੜਨੇ ਹਾਂ, ਪਰ ਇਹ ਬਖਸ਼ਿਸ਼ ਹੈ ਸਾਡੇ 'ਤੇ ਵੀ ਗੁਰੂ ਨੇ ਸਾਨੂੰ ਚਰਨਾਂ ਦਾ ਜੋੜਾ ਬਖਸ਼ਿਆ ਅਤੇ ਸੰਗਤਾਂ ਦੇ ਰੋਗ ਠੀਕ ਕੀਤੇ ਜਾਂਦੇ। ਬਾਬਾ ਜੀ, ਕੋਈ ਇਹੋ ਜਿਹਾ ਚਾਂਸ, ਕੋਈ ਇਹੋ ਜਿਹਾ ਕਿਸੇ ਦਾ ਰੋਗ ਜਿਹੜਾ ਕਿ ਤੁਹਾਡੇ ਅੱਖੀ ਵਹਿੰਦਾ ਭਲਾ ਹੋ ਗਿਆ ਹੋਵੇ ਕਿਸੇ ਦਾ? ਇੱਕ ਬੀਬੀ ਸੀ ਜੀ, ਜਿਹਨਾਂ ਨੂੰ ਮਤਲਬ ਰੈਬੀਜ਼ ਜਾਂ ਜਿਹਨੂੰ ਹਲਕਾ ਕਹਿੰਦੇ ਨੇ, ਜਿਸ ਦਾ ਦੁਨੀਆ 'ਤੇ ਕੋਈ ਇਲਾਜ ਨਹੀਂ, ਉਹ ਆਪਣੇ ਸ਼ਹਿਰ ਸਿਵਲ ਹੋਸਪਿਟਲ 'ਚ ਉਹਨਾਂ ਨੂੰ ਜਵਾਬ ਮਿਲ ਗਿਆ, ਪਰ ਪਰਮਾਤਮਾ ਦੀ ਕਿਰਪਾ ਹੈ ਜੀ, ਉਹ ਇੱਥੋਂ ਅਜੇ ਠੀਕ ਹੋਈ ਬੀਬੀ, ਅਜੇ ਵੀ ਜਿਉਂਦੀ ਹੈ। ਵਾਹਿਗੁਰੂ ਦੀ ਕਿਰਪਾ ਹੈ ਵੀ ਇੱਥੇ ਲਾ ਇਲਾਜ ਰੋਗ ਹਲਕਾ ਜਿਹੜਾ ਉਹ ਵੀ ਠੀਕ ਹੋ ਜਾਂਦਾ ਹੈ, ਜੇ ਸਭ ਕੁਝ ਸ਼ਰਧਾ ਨਾਲ ਅਤੇ ਧਿਆਨ ਨਾਲ ਗੁਰੂ ਦੇ ਅੱਗੇ ਅਰਦਾਸ ਕਰੇ ਤਾਂ ਜ਼ਰੂਰ ਠੀਕ ਹੁੰਦਾ ਜੀ। ਬਾਬਾ ਸੱਜਣ ਸੱਚ ਦੀ ਜਿਹੜੀ ਅੰਸ ਬੰਸ ਚੱਲਦੀ ਜੀ, ਉਹ ਪਰਿਵਾਰ ਹੀ, ਮੱਲ ਪਰਿਵਾਰ ਹੀ, ਜਿਵੇਂ ਅਸੀਂ ਬੈਠੇ ਹੋਏ ਹਾਂ, ਦੂਸਰੇ ਵੀ ਪਰਿਵਾਰ ਬੈਠੇ ਹੋਏ ਨੇ। ਆਪਣਾ ਜਦੋਂ 47 ਦੀ ਵੰਡ ਹੋਈ ਜੀ ਹਿੰਦੁਸਤਾਨ ਅਤੇ ਪਾਕਿਸਤਾਨ ਦੀ, ਉਸ ਤੋਂ ਬਾਅਦ ਹੀ ਇਹ ਪਰਿਵਾਰ ਜਿਹੜੇ ਨੇ ਜਿਵੇਂ ਹਿੰਦੁਸਤਾਨ ਦੇ ਵਿੱਚ ਆ ਕੇ ਬੈਠ ਗਏ ਨੇ, ਉਦੋਂ ਦੀ ਇਹ ਗੁਰਦੁਆਰਾ ਸਾਹਿਬ ਚੱਲਦੇ ਨੇ, ਉਦੋਂ ਦੀ ਸੰਗਤ ਦੇ ਦਰਸ਼ਨ ਕਰਾਏ ਜਾਂਦੇ ਨੇ। ਦੋਸਤੋ, ਇਸ ਵਕਤ ਸਾਡੇ ਨਾਲ ਬੈਠੇ ਹੋਏ ਨੇ ਬਾਬਾ ਅੰਮ੍ਰਿਤਪਾਲ ਸਿੰਘ ਜੀ ਮੱਲ, ਆਪਾਂ ਗੱਲਬਾਤ ਕਰਦੇ ਹਾਂ। ਬਾਬਾ ਜੀ, ਜੋੜਾ ਸਾਹਿਬ ਦੀ ਗੱਲ ਚੱਲ ਰਹੀ ਹੈ, ਤਾਂ ਵੀ ਅਸੀਂ ਕਿਵੇਂ ਮੰਨ ਲਈਏ ਵੀ ਗੁਰੂ ਗੁਰੂ ਅਮਰਦਾਸ ਬਾਕੀ ਜੋੜਾ ਉਹਨਾਂ ਦਾ ਹੀ ਹੈ? ਇਹ ਜੀ, ਉਹ ਜੋੜਾ ਸਾਹਿਬ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੇ ਚਰਨਾਂ ਦਾ ਜੋੜਾ ਸਾਹਿਬ ਹੈ। ਇਹ ਜੋ ਸਾਡੇ ਕੋਲ ਇਤਿਹਾਸ ਲਿਖਤੇ, ਜੋ ਅਸੀਂ ਸੰਗਤ ਨੂੰ ਬੋਲ ਕੇ ਵੀ ਦੱਸ ਰਹੇ ਹਾਂ, ਇਹ ਇਤਿਹਾਸ ਬਕਾਇਦਾ ਲਿਖਤਾਂ ਵਿੱਚ ਵੀ ਹੈ ਜੀ। ਸੂਰਜ ਪ੍ਰਕਾਸ਼ ਵਿੱਚ ਭਾਈ ਸੰਤੋਖ ਸਿੰਘ ਜੀ ਲਿਖਦੇ ਹਨ, ਜਿੱਥੇ ਉਹਨਾਂ ਨੇ ਗੁਰੂ ਅਮਰਦਾਸ ਜੀ ਦੇ ਬਾਰੇ, ਗੁਰੂ ਅਮਰਦਾਸ ਜੀ ਅਤੇ ਬਾਬਾ ਸੱਚਨ ਸਾਹਿਬ ਜੀ ਦੇ ਪ੍ਰੇਮ ਅਤੇ ਸੇਵਾ ਬਾਰੇ ਦੱਸਿਆ ਹੈ। ਉਹਨਾਂ ਨੇ ਉਸ ਸਫ਼ੇ ਦਾ ਨਾਂ ਰੱਖਿਆ ਸੱਚਨ ਸੱਚ ਦਾ ਉਧਾਰ, ਅਤੇ ਭਾਈ ਸੰਤੋਖ ਸਿੰਘ ਜੀ ਨੇ ਸਾਰਾ ਇਤਿਹਾਸ ਬਾਬਾ ਸੱਚਨ ਸਾਹਿਬ ਜੀ ਦੇ ਬਾਰੇ ਇਹ ਉਸ ਗ੍ਰੰਥ ਵਿੱਚ ਦਰਜ ਹੈ ਜੀ। ਅੱਛਾ ਵੀਰ ਜੀ, ਆਪਾਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠੇ ਹਾਂ, ਪਰ ਸਵਾਲ ਕਰਦੇ ਚੰਗੇ ਤਾਂ ਨਹੀਂ ਲੱਗਦੇ, ਪਰ ਫਿਰ ਵੀ ਸਾਡੇ ਕੁਝ ਦਰਸ਼ਕ ਹੁੰਦੇ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਡਾਊਟ ਰਹਿ ਜਾਂਦਾ ਹੈ ਵੀ ਜੇਕਰ ਇੱਕ ਜੋੜਾ ਸਾਹਿਬ ਮੱਥਨ ਲਾਉਣ ਨਾਲ ਸਾਰੇ ਰੋਗ ਦੂਰ ਹੋ ਜਾਂਦੇ ਨੇ, ਤਾਂ ਫਿਰ ਐਡੇ ਐਡੇ ਵੱਡੇ ਹਸਪਤਾਲ ਪੂਰੀ ਦੁਨੀਆ 'ਚ ਕਿਉਂ ਬਣੇ ਹੋਏ ਨੇ? ਸੋ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਬਾਬਾ ਜੀ? ਵੇਖੋ ਜੀ, ਅਸੀਂ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਹਾਂ। ਸੰਗਤ ਨੂੰ ਕਹਿੰਦੇ ਹਾਂ ਗੁਰੂ ਗ੍ਰੰਥ ਸਾਹਿਬ ਅੱਗੇ ਨਮਸਕਾਰ ਕਰੋ, ਉਹ ਆਪਣਾ ਗੁਰੂ ਹੈ। ਪਰ ਕੁਛ ਕੁ ਵਸਤਾਂ ਇਹੋ
ਵੀ ਜੋ ਵੀ ਸ਼ਰਧਾ ਨਾਲ ਦਰਸ਼ਨ ਕਰੇਗਾ, ਸਤਿਕਾਰ ਨਾਲ ਦਰਸ਼ਨ ਕਰੇਗਾ, ਉਹਨੂੰ ਕੋਈ ਵੀ ਸਰੀਰਕ ਦੁੱਖ ਹੋਏਗਾ ਉਹ ਦੂਰ ਹੋ ਜਾਏਗਾ। ਇਹ ਜੋ ਲਿਖਤਾਂ ਨੇ ਬਕਾਇਦਾ ਭਾਈ ਸੰਤੋਖ ਸਿੰਘ ਜੀ ਨੇ ਆਪਣੀਆਂ ਗ੍ਰੰਥਾਂ 'ਚ ਲਿਖੀਆਂ ਨੇ, ਜੁੜੇ ਗੁਰੂ ਸਾਹਿਬਾਂ ਜੀ ਦੇ ਬਹੁਤ ਸਥਾਨਾਂ 'ਤੇ ਨੇ, ਪਰ ਫਿਰ ਜੋੜਾ ਸਾਹਿਬ ਨੂੰ ਵਾਰ ਹੋਇਆ ਹੈ। ਸੋ ਜੋ ਵੀ ਸ਼ਰਧਾ ਧਾਰ ਕੇ ਦਰਸ਼ਨ ਕਰਦਾ ਹੈ ਉਹ ਰਾਜੀ ਹੋ ਜਾਂਦਾ ਹੈ। ਅਤੇ ਜਿਵੇਂ ਕਿ ਗੁਰੂ ਅਮਰਦਾਸ ਸਾਹਿਬ ਜੀ ਕਈ ਸਮੇਂ ਪਹਿਲਾਂ ਦੇ ਹੋਏ ਨੇ, ਤਾਂ ਇਹ ਜਿਹੜੇ ਜੋੜਾ ਸਾਹਿਬ ਅੱਜ ਤੱਕ ਜਿਹੜਾ ਤੁਸੀਂ ਇਹਨਾਂ ਦੀ ਸਾਂਭ ਸੰਭਾਲ ਕਰ ਰਹੇ ਹੋ, ਅਤੇ ਕਿਸ ਤਰ੍ਹਾਂ ਫਿਰ ਤੁਸੀਂ ਅੱਜ ਤੱਕ ਇਹਨਾਂ ਦੇ ਵਜੂਦ ਨੂੰ ਕਾਇਮ ਰੱਖਿਆ ਹੋਇਆ? ਵੇਖੋ ਜੀ, ਜੇ ਕਿਸੇ ਆਮ ਵਿਅਕਤੀ ਦਾ ਜੋੜਾ ਹੁੰਦਾ, ਇਹ ਜੋੜਾ ਸਾਹਿਬ ਜੀ ਕੁਰਮ ਦਾ ਚਮੜੇ ਦਾ ਹੈ। ਇੱਕ ਤਾਂ ਜੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਗੁਰੂ ਸਾਹਿਬ ਦੀ ਨਿਸ਼ਾਨੀ ਹੈ, ਅਤੇ ਗੁਰੂ ਸਾਹਿਬ ਜੀ ਆਪ ਕਿਰਪਾ ਕਰਕੇ ਇਹਨੂੰ ਜੁਗੋ ਜੁਗਾ ਟੱਲ ਕਰ ਲੈਂਦੇ ਨੇ। ਸਾਡਾ ਪਰਿਵਾਰ ਇਸ ਦੀ ਸੇਵਾ ਵਾਸਤੇ ਪਹਿਲਾਂ ਘਿਓ ਦੀ ਵਰਤੋਂ ਕਰਦਾ ਰਿਹਾ, ਅਤੇ ਸਮੇਂ ਅਨੁਸਾਰ ਜਦੋਂ ਅਸੀਂ ਭਾਰਤ ਪਾਕਿਸਤਾਨ ਦੀ ਵੰਡ ਹੋਈ, ਸਾਡੇ ਬਜ਼ੁਰਗ ਇਸ ਨੂੰ ਪੁਰਾਣੇ ਪਿੰਡ ਧੁੰਨੀ ਉੱਥੇ ਘੜੇ 'ਚ ਪਾ ਕੇ ਅਤੇ ਨਾਪ ਪਾਏ, ਫਿਰ ਜਦ ਮਹੀਨੇ ਬਾਅਦ ਉੱਥੋਂ ਪੱਟ ਕੇ ਲਿਆਂਦਾ ਅਤੇ ਇਸ ਨੂੰ ਸਲਾਬ ਚੜ੍ਹ ਗਈ, ਇਸ ਕਰਕੇ ਜੀ ਬਿਰਧ ਹੋਣਾ ਸ਼ੁਰੂ ਹੋ ਗਿਆ, ਭੁਰਨਾ ਸ਼ੁਰੂ ਹੋ ਗਿਆ। ਬਜ਼ੁਰਗਾਂ ਨੇ ਸਲਾਹ ਕਰਕੇ ਇਸ ਨੂੰ ਚਾਂਦੀ 'ਚ ਮੜਤਾ। ਜਿਹੜਾ ਦੂਜਾ ਜੋੜਾ ਸਾਹਿਬ ਹੈ ਪਿੱਪਲ 'ਤੇ ਦੂਜੇ ਪਰਿਵਾਰ ਕੋਲ, ਉਹ ਜੋੜਾ ਸਾਹਿਬ ਅਜੇ ਉਵੇਂ ਪਿਆ, ਉਹਦੇ ਪ੍ਰਤੱਖ ਦਰਸ਼ਨ ਹੁੰਦੇ ਹਨ ਜੀ। ਬਾਬਾ ਸਚਨ ਸਾਹਿਬ ਜੀ ਨੂੰ ਨਾ ਗੁਰੂ ਅਮਰਦਾਸ ਜੀ ਨੇ ਵਰ ਦਿੱਤੇ ਸੀ ਵੀ ਤੇਰਾ ਦਿੱਤਾ ਵਰ ਜਾਂ ਸ਼ਰਾਬ ਵੀ ਪੂਰਾ ਹੋਏਗਾ, ਵੀ ਜੋ ਵੀ ਦੁਖੀ ਜਾਂ ਸੁਖੀ ਤੇਰੇ ਦਰ 'ਤੇ ਆਏਗਾ ਉਹਦਾ ਦੁੱਖ ਦੂਰ ਹੋ ਜਾਏਗਾ। ਅਤੇ ਤੁਹਾਡਾ ਦਿਲ ਨਹੀਂ ਕੀਤਾ ਬਾਬਾ ਜੀ ਕਦੇ ਕਿ ਮੈਂ ਇੱਦਾਂ ਕਰਕੇ ਸੱਚਨ ਸਾਹਿਬ ਜੀ ਬਾਬਾ ਜੀ ਦੇ ਅੰਤ ਸਮਾਂ ਵਿੱਚ ਉੱਤੇ ਮੈਂ ਵੀ ਚਾਰ ਚਾਰ ਬੋਡੀਗਾਰਡ ਰੱਖ ਲਾਂ? ਨਹੀਂ ਜੀ, ਵੇਖੋ ਅਸੀਂ ਗੁਰੂ ਘਰ ਦੇ ਸੇਵਾਦਾਰ ਹਾਂ, ਅਸੀਂ ਨਿਮਾਣੇ ਬਣ ਕੇ ਰਹਿਣਾ, ਸੰਗਤ ਸਾਡੇ ਨਾਲ ਵੱਡੀ ਹੈ, ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਜੋੜਾ ਵੀ ਸੰਗਤ ਦਾ ਹੈ, ਸਭ ਕੁਝ ਸੰਗਤ ਦਾ ਹੈ। ਸਾਡੀ ਮਾਲਕਾਂ ਨੇ ਡਿਊਟੀ ਲਾਈ ਹੈ, ਸਾਨੂੰ ਫੜ ਕੇ ਕਿੱਲੇ ਨਾਲ ਬੰਨਿਆ, ਸੋ ਅਸੀਂ ਸੇਵਾ ਕਰ ਰਹੇ ਹਾਂ, ਅਸੀਂ ਨਿਮਾਣੇ ਬਣ ਕੇ ਸੇਵਾ ਕਰ ਰਹੇ ਹਾਂ ਅਤੇ ਨਿਮਾਣੇ ਬਣ ਕੇ ਕਰਦੇ ਰਹਾਂਗੇ ਜੀ। ਬਸ ਸੱਚਨ ਸਾਹਿਬ ਜੀ, ਇਹਨਾਂ ਦਾ ਪਹਿਲਾ ਨਾਮ ਪੈਰੋ ਸੀ, ਧੋਥੜ ਸੀ ਜਾਤ ਦੇ, ਜੋ ਸਾਡੀ ਜਾਤ ਸੀ ਜੱਟ ਧੋਥੜ ਆ। ਪਾਕਿਸਤਾਨ ਦੇ ਵਿੱਚ ਦੋ ਪਿੰਡ ਸੀ ਧੋਥੜਾਂ ਦੇ, ਧੁੰਨੀ ਅਤੇ ਵਿੰਨੀ। ਜਦੋਂ ਸਾਡੇ ਬਜ਼ੁਰਗ ਗੁਰੂ ਅਮਰਦਾਸ ਜੀ ਦੇ ਦਰਬਾਰ 'ਚ ਗਏ ਸਨ ਅਤੇ ਬਿਆਸ ਦਰਿਆ ਤੋਂ ਸਾਰੇ ਬਰਤਨ ਇਕੱਠੇ ਚੱਕ ਕੇ ਲੈ ਆਉਂਦੇ ਸਨ ਅਤੇ ਸਾਫ਼ ਕਰਾ ਕੇ ਅਤੇ ਗੁਰੂ ਜੀ ਦੇ ਲੰਗਰ 'ਚ ਲੈ ਆਉਂਦੇ ਸਨ ਅਤੇ ਗੁਰੂ ਸਾਹਿਬ ਜੀ ਨੇ ਕਿਹਾ ਵਾਹ ਉਹ ਮੱਲਾ, ਭਲਵਾਨ ਨੂੰ ਮੱਲ ਕਿਹਾ ਜਾਂਦਾ ਸੀ। ਫਿਰ ਉੱਥੋਂ ਜੀ ਸਾਡੀ ਅੱਲ ਮੱਲ ਪੈ ਗਈ, ਸਾਡੀ ਬਰਾ ਜੋ ਧੋ ਜਾ ਤੇ ਅਸੀਂ ਧੋਥੜਾ, ਪਰ ਇਹ ਗੁਰੂ ਅਮਰਦਾਸ ਜੀ ਨੇ ਸਾਨੂੰ ਮੱਲ ਦੀ ਪਦਵੀ ਬਖਸ਼ੀ, ਇਸ ਕਰਕੇ ਜੋ ਨਹੀਂ ਮੱਲ ਕਰਕੇ ਜਾਣੇ ਜਾਂਦੇ ਹਾਂ। ਦਾਸ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਜੀ, ਜਿੰਨੇ ਵੀ ਧਾਰਮਿਕ ਸਥਾਨ ਹਨ ਸਾਰੇ ਕਿਤੇ ਗੁਰੂ ਸਾਹਿਬ ਦੀ ਬੜੀ ਕਿਰਪਾ ਹੈ, ਪਰ ਇਸ ਸਥਾਨ 'ਤੇ ਗੁਰੂ ਅਮਰਦਾਸ ਜੀ ਨੇ ਵਰ ਦਿੱਤੇ ਨੇ ਜੋੜਾ ਸਾਹਿਬ ਨੂੰ, ਜੋ ਵੀ ਸ਼ਰਧਾ ਧਾਰ ਕੇ ਗੁਰੂ ਤੋਂ ਡਰ ਕੇ ਸਤਿਕਾਰ ਨਾਲ ਦਰਸ਼ਨ ਕਰਦਾ ਹੈ ਉਹਨੂੰ ਕੋਈ ਵੀ ਸਰੀਰਕ ਦੁੱਖ ਹੋਵੇ ਉਹ ਦੂਰ ਹੋ ਜਾਂਦਾ। ਕੈਂਸਰ ਦਾ ਜੀ ਅੱਜ ਕੋਈ ਇਲਾਜ ਨਹੀਂ ਹੈਗਾ, ਪਰ ਗੁਰੂ ਕਿਰਪਾ ਕਰਦਾ ਕੈਂਸਰ ਵਾਲੇ ਬਚ ਜਾਂਦੇ ਨੇ, ਹਲਕੇ ਕੁੱਤੇ ਵਾਲੇ ਬਚ ਜਾਂਦੇ ਨੇ। ਗੱਲ ਹੈ ਜੀ ਸ਼ਰਧਾ ਦੀ, ਅਸੀਂ ਸੰਗਤ ਤੋਂ ਕਿਸੇ ਚੀਜ਼ ਦੀ ਮੰਗ ਨਹੀਂ ਕਰਦੇ, ਇਹ ਗੁਰੂ ਜੋੜਾ ਸਾਹਿਬ ਦਾ ਕਮਰ ਕਸਾ ਜ਼ਰੂਰ ਮੰਗਦੇ ਹਾਂ, ਹੋਰ ਸੰਗਤ ਤੋਂ ਅਸੀਂ ਕੋਈ ਮੰਗ ਨਹੀਂ ਕਰਦੇ, ਕੋਈ ਰੁਪਈਆ ਮੱਥਾ ਟੇਕ ਜੇ, ਕੋਈ ਦਰਸ਼ਨ 10 ਰੁਪਈਏ ਟੇਕ ਜੇ, ਸੰਗਤ ਸ਼ਰਧਾ ਧਾਰ ਕੇ ਆਵੇ ਦਰਸ਼ਨ ਕਰੇ ਅਤੇ ਗੁਰੂ ਕਿਰਪਾ ਕਰਦਾ ਹੈ ਜੀ। ਬਾਬਾ ਅੰਮ੍ਰਿਤਪਾਲ ਸਿੰਘ ਜੀ ਮੱਲ, ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚ ਸਾਨੂੰ ਸਮਾਂ ਦਿੱਤਾ। ਅੱਜ ਦੀ ਵੀਡੀਓ ਵੀ ਦੋਸਤੋ ਇੰਨਾ ਹੀ, ਜਲਦ ਮਿਲਾਂਗੇ ਕਿਸੇ ਅਗਲੀ ਨਵੀਂ ਵੀਡੀਓ ਦੇ ਨਾਲ ਕਿਸੇ ਨਵੇਂ ਟੌਪਿਕ 'ਤੇ। ਤਦ ਤੱਕ ਲਈ ਤੁਹਾਡੇ ਆਪਣੇ ਸੁੱਖ ਬਾਠ ਨੂੰ ਦੇਵਾ ਗਿਆ ਅਤੇ ਤੁਸੀਂ ਦੇਖਦੇ ਰਹੋ ਲਾਹੌਰੀ ਰਿਕਾਰਡਸ ਚੈਨਲ। ਰੱਬ ਰਾਖਾ।